ਟਲ ਬੋਏ ਵਾਂਗੂ ਨਾਮ ਚੱਲਦਾ ਰਸ਼ੀਆ ਜਪਾਨ ਸਾਥੋਂ ਡਰੇ ਹੋਏ ਆ ਹੋ ਪੋਤਾ ਮੇਰਾ ਕਰੂ ਪੂਰਾ ਮਾਣ ਦਾਦੇ ਤੇ ਐਦਾਂ ਦੇ ਮੈਂ ਕੰਮ ਕੁਝ ਕਰੇ ਹੋਏ ਆ BBC ਦੇ ਉੱਤੇ ਯਾਰ ਹੋਣ ਚਰਚੇ ਅੱਜ ਤੱਕ ਵਾਲੇ ਹੈਡਲਾਈਨ ਮੰਗਦੇ ਘਰ ਦੇ ਜੀ ਮੰਗਦੇ ਆ ਟਾਈਮ ਮੇਰੇ ਤੋਂ ਪੈ ਗਿਆ ਏ ਘਾਟਾ ਪੂਰੇ 1.25 ਲੱਖ ਦਾ ਹਰ ਵੇਲੇ ਬਾਪੂ ਆਖਦਾ ਨਹੀਂ ਥੱਕਦਾ ਪੈ ਗਿਆ ਏ ਘਾਟਾ ਪੂਰੇ 1.25 ਲੱਖ ਦਾ ਹਰ ਵੇਲੇ ਬਾਪੂ ਆਖਦਾ ਨਹੀਂ ਥੱਕਦਾ ਮਹਿੰਗੇ ਬਾਦੀ ਗੱਡੀ ਸਸਤੇ ਚ ਵੇਚਦੀ ਚੜ ਗਿਆ ਸਾਨੂੰ ਇਸ਼ਕੇ ਦਾ ਰੰਗ ਐ ਇਸ਼ਕੇ ਦਾ ਰੰਗ ਐ ਲੈ ਲਿਆ ਬੁਲਟ ਕਿਉਂ ਕਦੇ ਨਹੀਂ ਆਖਦੇ ਤੇ ਦੂਜੀ ਗੱਲ ਕਦੇ ਕਹਿੰਦੇ ਨਾ ਪਲੀਜ਼ ਨੇ ਨਾ ਯਾਰ ਮੇਰੇ ਸਰਾ ਚੀਜ਼ ਨੇ ਮੈਂ ਤਾਂ ਕੋਈ ਨਾ ਦੀ ਵਿਰਲਾਣੀ ਮੁੰਡਿਆ ਉਹ ਜੱਟਾਂ ਦੇ ਵੀ ਪੁੱਤ ਮਾਸਟਰਪੀਸ ਨੇ ਨਜ਼ਰੋਂ ਨੀ ਪੱਟੀ ਜਾਣੀ ਤੇਰੇ ਕੋਲੋਂ ਵੇ ਸਿਰੇ ਦੇ ਲਗਾੜਿਆਂ ਨੂੰ ਉਹ ਕਈਆਂ ਦੀ ਤਾਂ ਸੋਚ ਹੁੰਦੀ ਯਾਰੀ ਵਿੱਚ ਚੀਟਦੀ ਪਰ ਸਾਡੀ ਯਾਰੀ ਜਿਵੇਂ ਰੋਡ ਕੰਕਰੀਟ ਦੀ ਪੂਰੇ ਤੀਹਾਂ ਦਾ ਪਵਾ ਕੇ ਦਿਲ ਚੱਕ ਲਈਏ ਵੀ ਕਲਾ ਬੇਬੇ ਕਹਿੰਦੀ ਹਟਣਾ ਨਹੀਂ ਜਿੰਨਾ ਮਰਜੀ ਮੈਂ ਚੀਕ ਲਾਂ ਲੰਮੀ ਹੁੰਦੀ ਜਾਂਦੀ ਐ ਲਿਸਟ ਯਾਰੋਂ ਨਾਈ ਦੀ 100 ਦੇ ਨਾਲੋਂ ਮਹਿੰਗੀ ਕਦੇ ਐਨਕ ਨਹੀਂ ਲਾਈ ਦੀ ਆਈ ਉੱਤੇ ਆ ਗਏ ਜਦੋਂ ਫਿੰਡ ਨਹੀਂ ਉਹ ਛੱਡਣੀ ਤਾਣੀ ਵੇ ਰੱਖੇ ਬੁੱਕਲ ਚ ਬੰਦੇ ਖਾਣੀ ਵੇ ਆਹ ਸ਼ੌਕ ਕਹੋ ਜੇ ਪਾਲੇ ਵੇ ਸੌ ਤੇਰੀ ਮੈਨੂੰ ਨਹੀਂ ਜੱਜਦੇ ਆ ਤੇਰੇ ਕੰਮ ਡਵਲਟਰਾਂ ਵਾਲੇ